ਸੋ ਤੁਹਾਡਾ ਇਹ ਚੱਲ ਰਿਹਾ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੁਸੀਂ ਆਏ ਹੋ ਜੀ ਆਇਆਂ ਨੂੰ ਤੇ ਅੱਗੇ ਨੂੰ ਵੀ ਆਉਂਦੇ ਰਹੋ ਸੀਐਮ ਸਾਹਿਬ ਆਤੇ ਅਸੀਂ ਇੱਕ ਮਿੰਟ ਸੀਐਮ ਸਾਹਿਬ ਆਤੇ ਜਾਵਾਂਗੇ ਇੰਨੀ ਤੁਹਾਡੀ ਇੰਨੀ ਸਖਤੀ ਕਰਤੀ ਹੈ ਮੀਡੀਆ ਨੂੰ ਐਂਟਰੀ ਨਹੀਂ ਹੋਣ ਦੇ ਰਹੇ ਕਰ ਦਾਂਗੇ ਸਾਰਾ ਕੁਝ ਨਹੀਂ ਉਹ ਅੱਜ ਵੀ ਤੁਸੀਂ ਦੇਖੋ ਸਾਰੇ ਗੇਟ ਬੰਦ ਕਰ ਦੇ ਅਜੇ ਹੁਣੇ ਬਣਿਆ ਹੈ ਇਹ ਜਿਹੜਾ ਨੈਕਸਿਸ ਬਹੁਤ ਪੁਰਾਣਾ ਬਣਿਆ ਹੋਇਆ ਇਹਨੂੰ ਤੋੜਨ ਨੂੰ ਥੋੜਾ ਜਿਹਾ ਮੈਨੂੰ ਟਾਈਮ ਲੱਗ ਰਿਹਾ ਪਰ ਪਹਿਲਾਂ ਇੰਨਾ ਨਹੀਂ ਸੀ ਸਾਰਾ ਸਿਸਟਮ ਸੈੱਟ ਕਰਦਾਗਾ ਬਿਲਕੁਲ ਸਰ ਪਹਿਲਾਂ ਹੈ ਨਹੀਂ ਸੀ ਸਾਰਾ ਆਮ ਲੋਕਾਂ ਨੂੰ ਵੀ ਖੁੱਲ ਹੋਏ ਤੁਹਾਡੇ ਆਉਣ ਤੋਂ ਪਹਿਲਾਂ ਵੀ ਸਰ ਤੁਹਾਡੇ ਆਉਣ ਤੋਂ ਪਹਿਲਾਂ ਵੀ ਕੋਈ ਰੋਕ ਨਹੀਂ ਸੀ ਮੀਡੀਆ ਨੂੰ ਦਿੱਤੀ ਅੱਗੇ ਨੂੰ ਵੀ ਰਹੇਗੀ ਨਹੀਂ ਕੋਈ ਰੋਕ ਅੱਜ ਤੱਕ ਅਫਸਰ ਸਾਹਿਬ ਹੁਣ ਕੇ ਸਰ ਇਹਨਾਂ ਸਾਰੇ ਬੰਦ ਕਰਤਾ ਹੁਣ ਤਾਂ ਪੌੜੀ ਵੀ ਬੰਦ ਕਰਤਾ ਹੁਣ ਉਹ ਵੀ ਬੰਦ ਕਰਦੇ ਤੁਹਾਡੇ ਵਾਸਤੇ ਕਿਹਾ ਹਰ ਕਿਸੇ ਵਾਸਤੇ ਪੰਜਾਬ ਸਰਕਾਰ ਦੇ ਦਰਵਾਜ਼ੇ ਖੁੱਲੇ ਸੀਐਮ ਸਾਹਿਬ ਜਦੋਂ ਤੁਸੀਂ ਸੀਐਮ ਬਣੇ ਤੁਹਾਨੂੰ ਵੈਸੇ ਇੰਨਾ ਦੇਖਿਆ ਗਿਆ ਕਿ ਆਮ ਲੋਕ ਤਾਂ ਸੌਖੇ ਮਿਲ ਲੈਂਦੇ ਸਾਨੂੰ ਥੋੜਾ ਔਖਾ ਕਰਤਾ ਆਮ ਬੰਦਾ ਤੁਹਾਨੂੰ ਜਿਹੜਾ ਮਰਜ਼ੀ ਮਿਲ ਲੈ ਜਿਹਦੇ ਕੋਲ ਸਾਡੇ ਵਾਲਾ ਕਾਰਡ ਆ ਉਹਨੂੰ ਗਾਣ ਨਹੀਂ ਆਉਂਦਾ ਅਸਲ ਚ ਖਬਰਾਂ ਹੁਣ ਸੋਸ਼ਲ ਮੀਡੀਆ ਤੇ ਲੋਕ ਹੀ ਜ਼ਿਆਦਾ ਪਾਉਣ ਲੱਗ ਗਏ ਸਰ ਲਾਈਵ ਚੱਲ ਰਿਹਾ ਚਲੋ ਇਹ ਲਾਈਵ ਚੱਲ ਰਿਹਾ ਜੀ ਕੋਈ ਗੱਲ ਨਹੀਂ ਲਾਈਵ ਆਪਾਂ ਕੀ ਗੱਲਾਂ ਕਰ ਰਹੇ ਹਾਂ ਕੋਈ ਆਪਾਂ ਇਹ ਨਹੀਂ ਯਾਰ ਮੈਂ ਹੋਰ ਤਰ੍ਹਾਂ ਦਾ ਬਣ ਨਹੀਂ ਸਕਦਾ ਜਿਹਾ ਜਿਹਾ ਹੈ ਜਿੱਤੇ ਸਰਪੰਚਾਂ ਤੇ ਐਮਸੀ ਨੂੰ ਫੁੱਲ ਦਿੱਤੀ ਹੈ ਇਧਰ ਵੀ ਥੋੜਾ ਮੀਡੀਆ ਵਾਲੀ ਕਰ ਦੇਣ ਚਾਹੀਦੀ ਕੋਈ ਇਲੈਕਟਡ ਰਿਪਰੈਜ਼ੈਂਟੇਟਿਵ ਕੋਈ ਪੱਤਰਕਾਰ ਚਾਹੇ ਪੰਜ ਸਰਪੰਚ ਹੈ ਬਲਾਕ ਸੰਮਤੀ ਦਾ ਮੈਂਬਰ ਹੈ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਹੈ ਮਿਊਨਿਸਪਲ ਕਮੇਟੀ ਦਾ ਮੈਂਬਰ ਹੈ ਕੋਈ ਇਲੈਕਟਡ ਰਿਪਰੈਜ਼ੈਂਟੇਟਿਵ ਹੈ ਲੋਕਾਂ ਦਾ ਛੋਟਾ ਹੈ ਵੱਡਾ ਹੈ ਉਹਦੇ ਵਾਸਤੇ ਅਸੀਂ ਐਸ ਡੀ ਐਮ ਨੂੰ ਹਦਾਇਤਾਂ ਕਰ ਦਿੱਤੀਆਂ ਨਾਲ ਪੱਤਰਕਾਰ ਵੀ ਅੱਜ ਜੋੜ ਦਿੰਦਾ ਕਿ ਉਹ ਇੱਕ ਉਹਦਾ ਆਈਡੈਂਟੀ ਕਾਰਡ ਬਣਾਉਣਗੇ ਉਹ ਉਹੀ ਆਈਡੈਂਟੀ ਕਾਰਡ 'ਤੇ ਉਹ ਇੱਥੇ ਕਿਸੇ ਟਾਈਮ ਵੀ ਸੈਕਟਰੀਏਟ ਦੇ ਵਿੱਚ ਆ ਕੇ ਆਪਣੀ ਗੱਲ ਕਿਸੇ ਨੂੰ ਦੱਸਣੀ ਹੈ ਕੋਈ ਕੰਮ ਕਿਸੇ ਦਾ ਕਰਾਉਣਾ ਹੈ ਆਪਣਾ ਕਰਾਉਣਾ ਹੈ ਤਾਂ ਕਰ ਸਕਦਾ ਪਹਿਲਾਂ ਐਵੇਂ ਬਿਨਾਂ ਮਤਲਬ ਦੇ ਪਿੱਛੇ ਧੱਕੇ ਖਾਈ ਜਾਂਦੇ ਸੀ ਲਾਈਨਾਂ ਲੱਗ ਰਹੀਆਂ ਸੀ ਉਹ ਖਤਮ ਕੰਮ ਬਿਲਕੁਲ ਸਿੰਪਲ ਸਾਦਾ ਕੰਮ ਹੈ ਸਾਦੇ ਜੇ ਲੋਕ ਹੈ ਸਾਦਾ ਜਿਹਾ ਬਣ ਕੇ ਆਪਾਂ ਨੇ ਲੋਕਾਂ ਦੇ ਕੰਮ ਕਰਨਾ ਲੋਕਾਂ ਵਰਗੇ ਰਹੋਗੇ ਤਾਂ ਲੋਕਾਂ ਦੇ ਕੰਮ ਹੋਣਗੇ ਜੇ ਐਵੇਂ ਬਾਹਰ ਉਹਨੇ ਧੱਕੇ ਉਹਨੀਆਂ ਹੁੱਜਾਂ ਮਾਰੀ ਜਾਣੀਆਂ ਉਹਦਾ ਕੋਈ ਫਾਇਦਾ ਨਹੀਂ ਸੋ ਮੈਂ ਤੁਹਾਨੂੰ ਅੱਜ ਇਸ ਕਰਕੇ ਬੁਲਾਇਆ ਕਿ ਮੈਂ ਪਿਛਲੇ 5-7 ਦਿਨਾਂ ਦੇ ਵਿੱਚ ਜਿੰਨਾ ਮੈਨੂੰ ਟਾਈਮ ਮਿਲਿਆ ਹੈ ਦਿਨ ਰਾਤ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ ਪਿੰਡਾਂ ਦੇ ਵਿੱਚ ਮੈਂ ਗਿਆ ਹੈ ਖੇਤਾਂ ਵਿੱਚ ਗਿਆ ਹੈ ਜੋ ਸਾਡੀ ਕਿਸਾਨੀ ਦਾ ਸਾਡੇ ਖੇਤ ਮਜ਼ਦੂਰ ਦਾ ਹਾਲ ਹੈ ਉਹ ਅੱਜ ਵੱਧ ਤੋਂ ਬਦਤਰ ਹੁੰਦਾ ਜਾ ਰਿਹਾ ਇਸ ਦੇ ਬਾਵਜੂਦ ਵੀ ਕੇਂਦਰ ਸਰਕਾਰ ਟਸ ਤੇ ਮਸ ਨਹੀਂ ਹੋ ਰਹੀ ਇਹ ਜਿਹੜੇ ਕਾਲੇ ਕਾਨੂੰਨ ਬਣੇ ਹੈ ਇਹਨਾਂ ਦਾ ਮਤਲਬ ਕੋਈ ਨਹੀਂ ਹੈ ਬਣਾਉਣ ਦਾ ਪੰਜਾਬ ਨੂੰ ਇੱਕ ਬਾਰਡਰ ਸਟੇਟ ਹੈ ਅਸੀਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਹੈ ਦੇਸ਼ ਵਾਸਤੇ ਦੇਸ਼ ਦੀ ਏਕਤਾ ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਸਾਡਾ ਕਿਸਾਨ ਅੰਨਦਾਤਾ ਹੈ ਜਿਹੜਾ ਦਾਤਾ ਹੈ ਦੇਣ ਵਾਲਾ ਹੈ ਹਰ ਕਿਸੇ ਨੂੰ ਅਨਾਜ ਦਿੰਦਾ ਅੰਨ ਦਿੰਦਾ ਰੋਟੀ ਦਿੰਦਾ ਭੁੱਖੇ ਨੂੰ ਪੇਟ ਭਰਦਾ ਹੈ ਉਹਨੂੰ ਭਿਖਾਰੀ ਬਣਾਉਣ ਵਾਲਾ ਜਿਹੜਾ ਸਿਸਟਮ ਹੈ ਕੇਂਦਰ ਸਰਕਾਰ ਲੈ ਕੇ ਆਈ ਹੈ ਅਸੀਂ ਉਸਦੇ ਬਿਲਕੁਲ ਖਿਲਾਫ ਸੋ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਹੁੰਦੇ ਹੋਏ ਕਿ ਜਿਹੜੇ ਤੁਸੀਂ 3 ਕਾਨੂੰਨ ਲੈ ਕੇ ਆਏ ਹੋ ਇਹਨਾਂ ਨੂੰ ਤੁਰੰਤ ਵਾਪਸ ਲਓ ਰੱਦ ਕਰੋ ਨਹੀਂ ਤਾਂ ਅਸੀਂ ਪੰਜਾਬ ਦੇ ਲੋਕਾਂ ਦੇ ਨੂੰ ਨਹੀਂ ਛੱਡ ਸਕਦੇ ਸੀ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਹੈ ਇਹਦੇ ਨਾਲ ਪੰਜਾਬ ਦੀ ਅਰਥ ਵਿਵਸਥਾ ਖਰਾਬ ਹੋ ਰਹੀ ਹੈ ਪੰਜਾਬ ਦੇ ਕਿਸਾਨ ਰੁੜ ਰਿਹਾ ਹੈ ਪੂਰੇ ਦੇਸ਼ ਦਾ ਕਿਸਾਨ ਵੀ ਰੁੜ ਰਿਹਾ ਲੇਕਿਨ ਮੈਂ ਇਕੱਲੇ ਪੰਜਾਬ ਦੀ ਅੱਜ ਗੱਲ ਕਰ ਰਿਹਾ ਕਿਉਂਕਿ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਮਿਲੀ ਹੈ ਸੇਵਾ ਮਿਲੀ ਹੈ ਇਸ ਕਰਕੇ ਜਾਂ ਇਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਨਹੀਂ ਅਸੀਂ ਵਿਧਾਨ ਸਭਾ ਦਾ ਸੈਸ਼ਨ ਲਗਾਵਾਂਗੇ ਇਸ ਪਰਪਸ ਦੇ ਲਈ ਪਹਿਲਾਂ ਪਿਛਲੀ ਕੈਬਨਿਟ ਦੇ ਵਿੱਚ ਮੈਂ ਮੰਤਰੀ ਸੀ ਮੈਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿਹਾ ਸੀ ਕਿ ਆਪਾਂ ਇਹਨਾਂ ਨੂੰ ਜੜ੍ਹ ਤੋਂ ਰੱਦ ਕਰੀਏ ਲੇਕਿਨ ਉਹਦੇ ਵਿੱਚ ਪਾਵਰਾਂ ਸਾਰੀਆਂ ਮੁੱਖ ਮੰਤਰੀ ਜੀ ਨੂੰ ਦੇ ਦਿੱਤੀਆਂ ਗਈਆਂ ਕਿ ਜੋ ਇਹ ਫੈਸਲਾ ਲੈਣਗੇ ਉਹਦੇ ਮੁਤਾਬਕ ਇਹ ਆਪਣੇ ਆਪ ਬਿੱਲ ਲੈ ਕੇ ਵਿਧਾਨ ਸਭਾ 'ਚ ਆ ਜਾਣਗੇ ਆਪਾਂ ਨੇ ਉਹਨੂੰ ਮੰਨਣਾ ਅਸੀਂ ਪਾਵਰਾਂ ਦੇ ਦਿੱਤੀਆਂ ਉਹਨਾਂ ਨੇ ਇਹਨਾਂ ਨੂੰ ਅਮੈਂਡ ਕਰਤਾ
लेकिन मैं उदो भी कहना सी रद्द करना बनता है बिल्कुल। हुण मैं फिर केंद्र सरकार को अपील करदा कि इन्हों रद्द करो, नहीं सानू विधानसभा बुला के रद्द करने पड़े। बिल्कुल क्लीयर है सी साडा स्टैंड, पंजाब सरकार का स्टैंड, कोई कॉन्स्टिट्यूशनल क्राइसिस ना आए उहदे वास्ते असी जिम्मेवार नहीं होवांगे। असी कह रहे हैं कि अननेसेसरीली पंजाब नूं दबाया ना जावे ते ना असी दबण देना। दूसरा, पंजाब दे किसान ते पंजाब दे खेत मजदूर ते 1,00,000 करोड़ रुपए का खर्चा करजा है। केंद्र सरकार ने 1,00,000 करोड़ रुपए के करजे कारपोरेट सैक्टर के बड़े बड़े इंडस्ट्रियलिस्ट माफ किए हैं। इसलिए मैं उन्होंने अपील करना कि पंजाब सरकार ने इनिशिएटिव लिया है, 2,00,000 तक के करजे माफ किए हैं। हूँ असी गरीब लोगों के 25,000 तक के करजे माफ कर रहे हैं, उन्होंने सर्टिफिकेट जा चुके हैं। वो ये करजा माफ करे, वजन चके किसान का, ताकि किसान दे घर दे विच खुशहाली आ सके। किसान खेत मजदूर खुशहाल होएगा तो सूबा खुशहाल होएगा, तो देश खुशहाल होएगा। इसलिए अज मैं थोनू स्पैशली इस वास्ते बुलाया, जिन्हें किसान एजिटेशन के दौरान शहीद हो चुके हैं, वो एजिटेशन की भेट चढ़ चुके हैं, उन्हां वास्ते असी नौकरियां का बलिदान कर दिता है। कल मैं एक किसान के घर जाके उन्हां नूं नौकरी दे के आया, तुसी जे मेरे नाल होंदे तां तुसी भी रो पैंदे। किसान जिन्हों आपां कहने जी बड़ा लैंडलॉर्ड है, ये है साडा किसान, उहदे पास बेचारे कोल घर भी नहीं है, जिहदे घर मैं कल गया सी। आ जिहड़ा हुण 5,00,000 रुपया सरकार ने दिता, उहदे नाल उह अपना ढा के घर बना रहा है। उहदा ब्याह नहीं होया क्योंकि उहदे कोल जमीन नहीं है। उहदे भाई का भी ब्याह नहीं होया, उम्र लंघी है। ये हालात है मेरे किसान की। इस करके इस चीज नूं सीरियसली समझना पड़ेगा। केंद्र सरकार नूं तुरंत सही रास्ते दे स्टेप लेने पैणगे। बहुत संकट विच अज मेरी किसानी, अज बहुत संकट च मजदूर, इस नूं मेरे तो नहीं सहया जा रहा। मैं पिंडा च घूमदा, कल किसान दे घर गया, उहदे घर ते छत नहीं है। क्यों नहीं है? ते फिर असीं उह छत देण तो बिना उसकी जिहड़ी रोटी रोजी का साधन है वह भी खोल लगे। मंडी सिस्टम को खत्म कर रहे, MSP गरंटी देना नूं करना चाहिए कि असीं दवांगे, फायदा देण दी बजाय नुकसान कर रहे। इसलिए मैं पहला भी कहा सी अपनी सरकार, जब भी मैं इस गल ते लड़दा रहा, ये अमेंड कीते है, ये रद्द होने चाहिए। असी विधानसभा का सैशन लावांगे, लेकिन उस तो पहला मेरी केंद्र सरकार नूं अपील है कि वो इन्हां नूं रद्द करना। दूसरा यह है कि किसानी तेंड बाकी दे अदारे है जिहड़े, उन्हां नूं बख करना चाहिए। जे किसान नूं लोन देना भी है, सबसिडाइज रेटा दे दो ताकि किसानी कामयाब हो सके। किसान दे ट्रैक्टर ले लेंदे, ट्रैक्टर का लोन ही नहीं उतरता, ट्रैक्टर दे जमीन लेके लंघ जांदा है। इस करके ये सारिया किसान और खेत मजदूर वास्ते पंजाब सरकार किसान यूनियन दे संयुक्त मोर्चे दे नाल खड़ी है, उन्हां नाल रल के लड़ेगी हर तरीके का। ऐसी पिछे है उन्होंने वो रहनुमाई कर, जिस तरह उन्हां दी एजिटेशन की रूपरेखा होएगी ऐसी करांगे। मैं आप लखां दी हजारां दी गिणती विच बंदियां लैके पंजाब दे दिल्ली वल नूं कूच करांगा जे ये खत्म ना कीते गए। चाहे मैं पैदल चलना, चाहे साइकलां ते चलना, खेतां च सौवांगा रस्ते विच, जावांगा दिल्ली। ते साडी कैबिनेट कदे भी साढ़े MLA साहबान, MP साहब के दरवाजे से जाकर, PM साहब के दरवाजे से जाके बैठ जाएंगे।
ਇਹ ਸੀਰੀਅਸ ਇਸ਼ੂ ਹੈ। ਇਸ ਨੂੰ ਕੇਂਦਰ ਸਰਕਾਰ ਸੀਰੀਅਸਲੀ ਲਵੇ। ਬਾਰਡਰ ਸਟੇਟ ਹੈ, ਸਾਨੂੰ ਜੰਮੂ ਕਸ਼ਮੀਰ ਨਾ ਬਣਾਇਆ ਜਾਵੇ। ਅਸੀਂ ਦੇਸ਼ ਭਗਤ ਲੋਕ ਹੈ, ਅਸੀਂ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ। ਸਾਨੂੰ ਮਨਿਓਰਟੀ ਇੱਥੇ ਜ਼ਿਆਦਾ ਰਹਿੰਦੀ ਹੈ, ਇਸ ਕਰਕੇ ਸਾਨੂੰ ਕਿਸੇ ਮਾੜੀ ਅੱਖ ਨਾਲ ਨਾ ਦੇਖਿਆ ਜਾਵੇ। ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਸਾਨੂੰ ਸਹੀ ਨਜ਼ਰਾਂ ਦੇ ਨਾਲ ਦੇਖ ਕੇ ਦੇਸ਼ ਦੀ ਏਕਤਾ ਅਤੇ ਅਖੰਡਤਾ ਵਾਸਤੇ, ਦੇਸ਼ ਦਾ ਅੰਗ ਹੈ ਅਸੀਂ, ਇਹਨਾਂ ਨੂੰ ਇਸ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਬਹਾਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਹੈ ਜਿਹੜੀ, ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਧੰਨਵਾਦ। ਇਹ ਅੱਜ ਮੈਂ ਅਪੀਲ ਕੀਤੀ ਹੈ ਔਰ ਮੈਂ ਨਿਮਰਤਾ ਸਹਿਤ ਅਪੀਲ ਕਰਦਾ। ਮੈਨੂੰ ਅਜੇ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਆਈ। ਸਿੱਧੂ ਸਾਹਿਬ ਨਾਲ ਬੈਠ ਕੇ ਗੱਲ ਕਰ ਲਾਂਗੇ। ਸਾਡੇ ਆਨਰੇਬਲ ਪ੍ਰੈਜ਼ੀਡੈਂਟ ਹੈ, ਅੱਛੇ ਲੀਡਰ ਹੈ, ਅਸੀਂ ਉਹਨਾਂ ਨੂੰ ਦੋਵਾਂ ਨਾਲ ਪ੍ਰਧਾਨ ਬਣਾਇਆ, ਕੋਈ ਇਸ ਗੱਲ ਅਸਤੀਫਾ ਭੇਜ ਚੁੱਕੇ ਹੋ ਸ਼੍ਰੀਮਤੀ ਗਾਂਧੀ ਨੂੰ। ਚੰਨੀ ਸਾਹਿਬ ਇੱਕ ਜਿਹੜਾ ਤੁਸੀਂ ਫਿਰ ਮਿਲਦੀ ਹਾਂ ਜੀ ਕਿਸੇ ਹੋਰ ਖੂਬਸੂਰਤ ਕਹਾਣੀ ਦੇ ਨਾਲ। ਅੱਜ ਦੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਸ਼ਾਇਦ ਪਿਛਲੇ ਕੈਬਨਿਟ ਜਿਹੜੀ ਪਹਿਲੀ ਕੈਬਨਿਟ ਹੋਈ ਹੈ ਉਹਦੇ 'ਚ ਪੜ੍ਹਿਆ ਨਹੀਂ, ਅਸੀਂ ਪੰਜ ਪੰਜ ਮਰਲੇ ਪਲਾਟ ਗਰੀਬਾਂ ਨੂੰ ਦੇਣ ਦਾ ਮਸਲਾ ਬਹੁਤ ਸਰਲ ਕਰਤਾ। ਪਹਿਲਾਂ ਕਿਹਾ ਸੀ ਡਾਇਰੈਕਟਰ ਤੱਕ ਹੁੰਦਾ ਹੀ ਨਹੀਂ ਸੀ ਕੰਮ, ਹੁਣ ਅਸੀਂ ਪੰਚਾਇਤ ਨੂੰ ਕਹਿਤਾ ਕਿ ਤੁਸੀਂ ਰੈਗੂਲੇਸ਼ਨ ਪਾਓ। ਬੀ ਡੀ ਓ ਨੂੰ ਹੀ ਪਾਵਰਾਂ ਦੇ ਦਿੱਤੀਆਂ ਉੱਥੇ ਕਿ ਪੰਚਾਇਤ ਰੈਗੂਲੇਸ਼ਨ ਪਾਵੇ, ਪੰਚਾਇਤ ਸਮਿਤੀ ਦੇ ਵਿੱਚ ਉਹਨੂੰ ਪਾਸ ਕਰੋ ਔਰ ਜਦੇ ਅਗਲੇ ਨੂੰ ਲਾਈਨਾਂ ਮਾਰ ਕੇ ਪਲਾਟ ਦੇ ਦਿਓ, ਇੱਕ ਮਹੀਨੇ ਸਾਰਿਆਂ ਨੂੰ ਦੇ ਦੇਣੇ। ਚੰਨੀ ਸਾਹਿਬ ਇੱਕ ਸਵਾਲ ਹੈ, ਜਿਹੜੇ ਮੁੱਦਿਆਂ ਨੂੰ ਲੈ ਕੇ ਨਵਜੋਤ ਸਿੱਧੂ ਨੇ ਰਿਜ਼ਾਈਨ ਕੀਤਾ ਜਾਂ ਨਾਰਾਜ਼ ਹੋਏ ਨੇ, ਕੀ ਉਹ ਵਾਪਸ ਲੈ ਲਓਗੇ? ਅਜੇ ਮੈਨੂੰ ਪਤਾ ਹੀ ਨਹੀਂ। ਵੈਸੇ ਤਾਂ ਵਿਦੇਸ਼ਾਂ ਤੱਕ ਗੱਲ ਜਾ ਚੁੱਕੀ ਹੈ, ਮੈਨੂੰ ਲੱਗਦਾ ਤੁਸੀਂ ਤਾਂ ਅਵੇਅਰ ਹੋ ਬਹੁਤ ਜ਼ਿਆਦਾ। ਅਜੇ ਮੈਨੂੰ ਗੱਲ ਕਰਨ ਦੋ ਉਹਨਾਂ ਨਾਲ, ਅਜੇ ਮੈਨੂੰ ਪਤਾ ਨਹੀਂ। ਚੰਨੀ ਸਾਹਿਬ ਲੈਟਰ ਦੱਸਦੇ, ਇਹ ਬਾਰਡਰ ਪੰਜਾਬ ਇਨ ਬਾਰਡਰ ਸਟੇਟ ਹੈ। ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕੀਤਾ ਹੈ ਕਿ ਨਵਜੋਤ ਸਿੰਘ ਸਿੱਧੂ ਇਜ਼ ਨਾਟ ਅ ਸਟੇਬਲ ਮੈਨ, ਬਾਰਡਰ ਸਟੇਟ ਵਾਸਤੇ ਉਹ ਫਿੱਟ ਨਹੀਂ ਹੈ, ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ? ਮੈਂ ਕਿਸੇ ਦੀ ਬਿਆਨਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਲੇਕਿਨ ਨਵਜੋਤ ਸਿੰਘ ਸਿੱਧੂ ਸਾਡੇ ਪ੍ਰਧਾਨ ਹੈ, ਅੱਛੇ ਲੀਡਰ ਹੈ। ਚਲੋ ਮੁੱਖ ਮੰਤਰੀ ਹਟਣ ਤੋਂ ਬਾਅਦ ਜੇ ਹੁਣ ਉਹ ਗਏ ਆ ਤਾਂ ਚੰਗੀ ਗੱਲ ਹੈ, ਕੋਈ ਨਾ ਕੋਈ ਗੱਲ ਕਰਕੇ ਆਣਗੇ, ਪੰਜਾਬ ਦੇ ਹੱਥ ਦੀ ਜਿੱਤ ਦੀ ਉਹ ਕਰਨਗੇ। ਮੈਂ ਜਦੋਂ ਆਜ਼ਾਦ ਇੱਕ ਵਾਰ ਇਲੈਕਸ਼ਨ ਲੜ ਰਿਹਾ ਸੀ ਆਜ਼ਾਦ, ਮੈਨੂੰ ਇੱਕ ਬੰਦੇ ਦਾ ਟੈਲੀਫੋਨ ਆਇਆ, ਕਹਿੰਦਾ ਵੀ ਤੇਰਾ ਪੁਰਾਣਾ ਬੰਦਾ ਟੁੱਟ ਗਿਆ ਤੇਰੇ ਨਾਲ, ਤੇ ਉਹ ਦੂਸਰੇ ਪਾਸੇ ਵਿਰੋਧ ਕਰਦਾ ਫਿਰਦਾ, ਕਹਿੰਦਾ ਉਹ ਟੈਲੀਫੋਨ ਕਰ। ਮੈਂ ਕਿਹਾ ਕਿਉਂ ਕਰਾਂ? ਕਹਿੰਦਾ ਕਰ ਯਾਰ, ਤੇਰੇ ਤਾਂ ਟੁੱਟ ਗਿਆ। ਮੈਂ ਕਿਹਾ ਨਹੀਂ ਕਰਦਾ। ਕਹਿੰਦਾ ਇੰਨਾ ਵਿਸ਼ਵਾਸ ਹੈ? ਮੈਂ ਕਿਹਾ ਹਾਂ। ਇੱਦਾਂ ਥੋੜਾ ਹੁੰਦਾ ਵਿਸ਼ਵਾਸ? ਸਿੱਧੂ ਸਾਹਿਬ ਪਰ ਮੈਨੂੰ ਪੂਰਾ ਕੋਨਫੀਡੈਂਸ ਹੈ, ਪੂਰਾ ਵਿਸ਼ਵਾਸ। ਪੰਜਾਬ ਦੇ ਸੀਐਮ ਦਾ ਇੰਟੈਲੀਜੈਂਸ ਨੈਟਵਰਕ ਇੰਨਾ ਫੇਲ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਉਹਨਾਂ ਦੀ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਰਿਜ਼ਾਈਨ ਦਿੱਤਾ। ਓ ਯਾਰ, ਐਵੇਂ ਨਾ ਘੁਮਾਈ ਜਾਓ। ਸਾਰਿਆਂ ਦਾ ਬਹੁਤ ਧੰਨਵਾਦ।